नमस्कार प्राइम न्यूज 24 में आपका स्वागत है। मैं हूं अग्रमा जादौन और खबर गुरदासपुर से है। कोल्ड ड्रिंक लेने के बहाने बच्चे से लूट करके हुए लुटेरे फरार और दुकान से थोड़ी दूर पर बच्चे को जाकर छोड़ दिया। पुलिस प्रशासन की लापरवाही एक बार फिर सामने आई। जिला गुरदासपुर के बटाला के नेहरू गेट इलाके से बीते 3 दिन पहले एक दुकानदार द्वारा अपने 12 साल के बेटे को दुकान पर छोड़कर घर खाना खाने चले जाते हैं और उसके बाद 2 अज्ञात युवक उसकी दुकान पर आते हैं और उसके बेटे को दुकान से डरा धमका कर अपने साथ ले जाते हैं और रास्ते में उतार कर फिर दुकान पर आते हैं और दुकान से 15,000 रूपए उसके गले से निकाल कर रफू चक्कर हो जाते हैं। बेटा डर के कारण भागकर अपने घर चला जाता है और सारी घटना अपने परिवार को बताता है। परिवार द्वारा पुलिस को शिकायत भी दर्ज करवाई जाती है लेकिन पुलिस द्वारा 3 दिन बीत जाने तक भी कोई कार्यवाही नहीं की जाती। परिवार द्वारा खुद सीसीटीवी फुटेज भी पुलिस को निकाल कर दी जाती है, उसके बाद भी कोई कार्यवाही नहीं की जाती। उसके बाद एक दोषी जिस रिक्शे पर बैठ कर जाता है उस रिक्शे वाले को भी पकड़ लिया जाता है लेकिन फिर भी पुलिस द्वारा कोई कार्यवाही नहीं की गई और रिक्शे वाले को भी छोड़ दिया जाता है। बच्चे ने जानकारी देते हुए बताया कि उसके पिता घर खाना खाने गए थे और मेरे को दुकान पर छोड़कर चले गए, जिसके बाद 2 लड़के बाइक पर आते हैं और 20 बोतल कोल्ड ड्रिंक की मांगते हैं और दुकान पर ज्यादा न होने के कारण मैंने उनको कम कोल्ड ड्रिंक की बोतल बताई। जब पैसे मांगे तो उन्होंने मना कर दिया और कहा हमारे साथ चलो हम पैसे दे देते हैं। जब मैंने उनके साथ जाने को इनकार किया तो उन्होंने मेरे को थप्पड़ भी लगाया और जान से मारने की धमकी दी और मेरे को मोटरसाइकिल पर बिठाकर अपने साथ ले गए और दुकान से कुछ दूरी पर जाकर मेरे को छोड़ दिया और कहा कि मेरी चाबी तुम्हारी दुकान पर रह गई है, हम लेकर आते हैं। लेकिन मेरे को लगा कि यह कहीं चोर न हो जो मेरे को किडनैप करके अपने साथ ले जा रहे हैं, इसलिए मैं भागकर अपने घर चला गया और अपने माँ बाप को सारी बात बताई। बच्चे के बाप ने बताया कि जो रिक्शे वाले को मैंने पुलिस को पकड़ कर दिया वो 15 दिन से मेरी दुकान के आगे आकर खड़ा होता था और इसी की ही मेरे को साजिश लगती है, इसलिए उसने मेरी दुकान के आगे आकर चक्कर लगाना शुरू कर दिया था क्योंकि उनमें से दूसरा लड़का इसके ही रिक्शे पर बैठकर जाता है। पुलिस ने रिक्शे वाले से 5,000 रूपये भी बरामद किए हैं। मेरा बेटा वापस आ गया लेकिन अगर पुलिस अभी भी दोषी को नहीं पकड़ती तो कितनी पुलिस की लापरवाही है क्योंकि सीसीटीवी की फुटेज भी मेरी तरफ से पुलिस को निकाल कर दी गई है और रिक्शे वाले को भी मैंने ही पकड़कर पुलिस को दिया लेकिन पुलिस ने रिक्शे वाले को फिर छोड़ दिया, जबकि इस घटना में अंजाम देने में इसका भी हाथ है। नेहर ने जानकारी देते बताया कि इस परिवार से बहुत ही गलत हुआ है और पुलिस प्रशासन द्वारा इनको किसी भी तरफ से इंसाफ नहीं दिया जा रहा। पुलिस अपनी ड्यूटी तनदेही से नहीं निभा रही। पास इलाके में हर रोज कोई न कोई घटना सामने आती है। मैं एसएसपी से मांग करता हूं कि ऐसे लापरवाह अफसरों पर कार्यवाही की जाए और इनको घर बैठाया जाए। जानकारी देते पुलिस अधिकारी ने बताया कि बीते दिन पीड़ित परिवार की तरफ से शिकायत दर्ज करवाई गई थी और हम जांच कर रहे हैं। जांच के बाद जो भी दोषी पाया जाएगा उस पर बनती कार्यवाही की जाएगी। प्राइम न्यूज 24 के लिए गुरदासपुर से जतेंद्र कुंडल की रिपोर्ट। इस संबंधी जतेंद्र कुमार सन अशोक कुमार नेहरू गेट बटाला तो इन्हों की ऐतवार का दिन आ 29 तरीक है जी। इन्हों ने ना छोटा बच्चा पाया जी अपनी दुकाने दरखास्त आई है 23-4 हाले ऐसे मरीज से ठीक थोड़ी सेहत नहीं ठीक दवाई लैन गए वो ये बारे दस सकते सब कुछ। सर एक चीज होर परिवार ने कहा वा कि जिस तरह हूँ उन्होंने सीसीटीवी फुटेज भी जबकि पुलिस ने कढ़ानी होंगी वह भी उन्होंने कढ़ा के दी है। फिर बंदा भी जो रिक्शे से बैठ के गया वह भी पुलिस को दिता गया पर पुलिस वालों उस बंद न छड़िया जाता हो गया। हाँ हाँ वो रिक्शे वाला ठीक फड़िया हुआ हले इतें ही आ रिक्शे वाला जरा जितते एक मुंडा बह गया वीडियो सीसीटीवी फुटेज सू दी है। बाकी तब्ती चल रही है पछाण कर रहे हैं पी सी आर वाले क्या होना क्या पे बंद रोकया जाए जो इतने मेरे दिन किया जाए पर पुलिस वालों की अपना वैसे सीटा निकल इन दिनों तिना दिन सारा कुछ तो परिवार ने करके दिता है वो जी हम तीन आप सियाने जो हम वक् वक् वट्सएप से पाइं फोटो जो पछाण करके दसया जाए भी जे कोई पछाण का दसया जाए तो खिलाफ कार्रवाई की है। मेरी दुकान से मेरा लड़का बैठा ही होया सी मैं अपने घर गए थे रोटी खान दोपहर का टाइम 12 बजे का टाइम है 2 लड़के आए ने मोटरसाइकिल से दूजे पास उन्होंने मोटरसाइकिल खिला रहा और अंदर आ गया एक मुंडा मेरे मुंडे को आ गया उन्होंने कहता मैंने 2 लीटर दी 20 बोतल चाहिए एक कहता अंकल 20 बोतल नहीं है मेरे को 5 बोतल वा कहता चल यार 5 बोतल ही दे दे एर को उन्हें 5 बोतल लै लिया ये उन्होंने कहता अंकल पैसे कहता पैसे मैं तुम्हें दिना पुत मेरे नाल चल ठीक है। इन्हें उन्होंने 3 बारी कहा अंकल मेरे पापा इतने है नहीं है वो बोलन के मैं दुकान तो नहीं जाना किसी भी लेकिन वो बंदा पहले गया फिर बुला इनू बुला इतों तक लैके आया इतने खलोता है वीडियो साफ है मेरे को वीडियो जो मर्जी वेखो आके वो मुंडे फिर अंदर बढ़ गए यह मुंडा अंदर बढ़ गया मेरा ये नहीं गया बाहर
ਉਹ ਫਿਰ ਆਇਆ ਮੇਰੇ ਮੁੰਡੇ ਕੋਲ ਅੰਦਰ ਗਿਆ ਉਹਦੇ ਅੰਦਰ ਚਪੇੜਾਂ ਮਾਰੀਆਂ ਮੂੰਹ 'ਤੇ ਔਰ ਧਮਕਾਇਆ ਫਿਰ ਮੇਰਾ ਮੁੰਡਾ ਡਰ ਗਿਆ ਲਾਗੇ ਪੁਲਿਸ ਬੈਠੀ ਦੀ ਹੈ ਪੁਲਿਸ ਵਾਲਿਆਂ ਨੂੰ ਵੀ ਉਹਨੇ ਕਿਹਾ ਕਿ ਇਹਨਾਂ ਨਾਲ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ ਵੀ ਇਹਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਹੈ ਚੁੱਪ ਕਰਕੇ ਖਲੋਤਾ ਰਿਹਾ ਔਰ ਇਸ ਤੋਂ ਬਾਅਦ ਇਹਨੂੰ ਮੋਟਰਸਾਈਕਲ 'ਤੇ ਬਿਠਾਇਆ ਡੀ ਏ ਵੀ ਸਕੂਲ ਬੱਚਿਆਂ ਦਾ ਸਕੂਲ ਹੈ ਸਰਕਾਰੀ ਉੱਥੇ ਮੇਰੇ ਮੁੰਡੇ ਨੂੰ ਛੱਡ ਆਇਆ ਆ ਕੇ ਫਿਰ ਮੋਟਰਸਾਈਕਲ ਇੱਥੇ ਲਾਇਆ ਮੇਰੀ ਦੁਕਾਨ ਦੇ ਅੰਦਰ ਗਿਆ ਪੈਸੇ ਕੱਢੇ ਆ ਗੱਲੇ 'ਚ 15,000 ਰੁਪਈਆ ਕੈਸ਼ ਪੇਦ ਆਈ 15,000 ਕੱਢ ਕੇ ਲੈ ਗਿਆ ਮੈਨੂੰ ਉਹਦੀ ਕੋਈ ਟੈਨਸ਼ਨ ਨਹੀਂ ਹੈਗੀ 15,000 ਲੈ ਗਿਆ ਕੋਈ ਗੱਲ ਨਹੀਂ ਲੇਕਿਨ ਜਿਹੜਾ ਮੇਰੇ ਮੁੰਡੇ ਨੂੰ ਲੈ ਗਿਆ ਵਾ ਉੱਥੇ ਸਪੋਜ ਕਰੋ ਉਹ ਕਿਡਨੈਪ ਕਰਕੇ ਬਾਅਦ 'ਚ ਮੇਰਾ ਮੁੰਡਾ ਉੱਥੇ ਖਲੋਤਾ ਰਹਿੰਦਾ ਉਹਦੇ ਜਿਹੜੀ ਬਾਜ਼ੀ ਹੈ ਇਹ ਆਪਣੇ ਘਰ ਆ ਗਿਆ ਦੌੜ ਕੇ ਮੇਰੇ ਕੋਲ ਜੇ ਘਰ ਨਾ ਆਉਂਦਾ ਉੱਥੇ ਖਲੋਤਾ ਰਹਿੰਦਾ ਉਹ ਮੁੰਡਾ ਮੋਟਰਸਾਈਕਲ ਲੈ ਕੇ ਫਿਰ ਵਾਪਸ ਗਿਆ ਲੈਣ ਇਹਨੂੰ ਉਹਦੀ ਕਿਸਮਤ ਮਾੜੀ ਲੈਣੀ ਕਿਸਮਤ ਚੰਗੀ ਇਹ ਘਰ ਆ ਗਿਆ ਅਤੇ ਉਹਨੂੰ ਉਹ ਲੱਭਿਆ ਨਹੀਂ ਉਹ ਨਿਕਲ ਗਏ ਆ ਉਸ ਤੋਂ ਬਾਅਦ ਇੱਕ ਰਿਕਸ਼ੇ ਵਾਲਾ ਇੱਥੇ ਖਲੋਤੇ ਦਾ ਉਹਦੇ ਨਾਲ ਪੂਰੀ ਗੱਲਬਾਤ ਹੋਈ ਹੈ 15-20 ਦਿਨ ਹੋ ਗਈ ਇੱਥੇ ਆ ਕੇ ਖਲੋਂਦਾ ਉਹਨੂੰ ਮਾੜਾ ਕੱਲ੍ਹ ਉਹਦੀ ਵੀਡੀਓ ਆਈ ਉਹਨੂੰ ਮੈਂ ਕੱਲ੍ਹ ਫੜਿਆ ਮੈਂ ਥਾਣੇ ਲੈ ਗਿਆ ਦਿਲਬਾਗ ਸਿੰਘ ਨੂੰ ਮੈਂ ਪਰਸੋਂ ਸਵੇਰ ਦੀ ਰਿਪੋਰਟ ਦਿੱਤੀ ਦੀ ਆ ਕਿ ਸਰ ਜੀ ਸਾਡੇ ਨਾਲ ਇਹ ਕਾਂਡ ਹੋ ਗਿਆ ਵਾ ਉਹਨਾਂ ਨੇ ਰਿਪੋਰਟ ਲਿਖੀ ਸਭ ਕੁਝ ਕੀਤਾ ਮੇਰਾ ਸਾਥ ਦਿੱਤਾ ਪੂਰਾ ਸਾਥ ਦਿੱਤਾ ਮੈਂ ਨਹੀਂ ਕਹਿੰਦਾ ਨਹੀਂ ਸਾਥ ਦਿੱਤਾ ਲੇਕਿਨ ਕੱਲ੍ਹ ਸ਼ਾਮ ਨੂੰ ਮੈਨੂੰ ਪੁੱਛਿਆ ਬਗੈਰ ਮੈਨੂੰ ਇੱਥੇ ਬੁਲਾਇਓ ਬਗੈਰ ਥਾਣੇ ਦੇ ਵਿੱਚ ਉਹ ਬੰਦੇ ਨੂੰ ਕਹਿੰਦਾ ਮੈਂ ਗਵਾਹੀ ਦੇ ਕੇ ਛੱਡ ਛੜਿਆ ਮੈਨੂੰ ਦੱਸੋ ਇਹ ਕਿੱਥੋਂ ਦਾ ਇਨਸਾਫ ਹੈ ਬੰਦੇ ਕਿਹਨਾਂ ਨੇ ਫੜਾਏ ਤੁਸੀਂ ਮੈਂ ਫੜਾਏ ਆ ਮੈਂ ਵੀਡੀਓ ਮੈਂ ਖਿੱਚੀ ਹੈ ਵੀਡੀਓ ਮੈਂ ਕਢਾਈ ਹੈ ਲੁੱਥੇ ਕੋਲ ਥਾਣੇ ਮੈਨੂੰ ਕਹਿੰਦੇ ਤੇਰੀ ਲੁੱਥੇ ਕੋਲ ਇੰਨੀ ਕੁ ਨਹੀਂ ਚੱਲਦੀ ਵੀਡੀਓ ਕਢਾ ਸਕੇ ਤੂੰ ਮੈਂ ਇੱਕ ਜੀ ਪੁੱਛੀ ਹੈ ਕਿ ਜਿਹੜੇ ਪੁਲਿਸ ਨੂੰ ਬੰਦੇ ਫੜਾਏ ਪੁਲਿਸ ਨੇ ਖੁਦ ਫੜੇ ਕਿ ਤੁਸੀਂ ਮੈਂ ਥਾਣੇ ਲੈ ਗਿਆ ਖੁਦ ਥਾਣੇ ਦੇ ਅੰਦਰ ਛੱਡ ਗਿਆ ਜੁੱਤੀਆਂ ਮਰਵਾ ਕੇ ਆਇਆ ਵਾਂ ਉੱਥੇ ਉਹਨਾਂ ਨੇ ਮੇਰੇ ਸਾਹਮਣੇ ਉਹਨੂੰ ਮਾਰਿਆ ਵੀ ਹੈ ਔਰ ਬਾਅਦ 'ਚ ਛੱਡਣ ਦਾ ਕੀ ਕਰ ਰਹਿਣਾ ਮੈਨੂੰ ਇਹ ਚਾਹੀਦਾ ਇਨਸਾਫ ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲੇ ਕੋਈ ਪੈਸਾ ਨਹੀਂ ਮਿਲਿਆ ਉਹ ਰਿਕਸ਼ੇ ਵਾਲੀ ਦੀ ਜੇਬ 'ਚੋਂ 5,000 ਰੁਪਇਆ ਨਿਕਲਿਆ ਆਹ ਨਹਿਰੂ ਗੇਟ 'ਚ ਇੰਨਾ ਰਿਕਸ਼ੇ ਵਾਲਾ ਖੁੱਤੇ ਕੋਈ ਭੈਣ 'ਚੋਂ ਮੈਨੂੰ ਕਹਿੰਦੇ ਇਹਨਾਂ ਦੀ ਜੇਬ 'ਚ 1,000 ਰੁਪਇਆ ਵੀ ਨਿਕਲ ਜੇ 50-50 ਦੇ ਨੋਟ ਨਵੇਂ 100-100 ਦੇ ਨੋਟ ਦਾਦਾ ਦੀਆਂ 3 ਥੱਦੀਆਂ ਉਹ ਕੋਲ ਸਾਰੇ ਨਵੇਂ ਨੋਟ ਨਿਕਲੇ ਆ ਔਰ ਪੈਸੇ ਇਹਨਾਂ ਹੋਰ ਕੋਲ ਲਏ ਆ ਮੈਂ ਨਾ ਦੁਕਾਨ ਤੇ ਬੈਠਾ ਸੀ ਪਾਪਾ ਰੋਟੀ ਖਾਣ ਕੇ ਇਹੀ ਬਾਹਰ ਮੈਨੂੰ ਕਹਿੰਦੇ ਕਿ ਬਹੁਤ 20 ਬੋਤਲਾਂ ਦੇ ਦੀ ਕਹਿੰਦੇ ਮੈਂ ਕਿਹਾ ਮੇਰੇ ਕੋਲ ਇੰਨੀਆਂ ਬੋਤਲਾਂ ਨਹੀਂ ਹੈਗੀਆਂ ਦੁਕਾਨ ਤੇ ਕਹਿੰਦੇ ਕਿ ਕਹਿੰਦੇ ਫਿਰ 6 ਦੇ ਦੇ ਮੈਂ 6 ਵੀ ਨਹੀਂ ਹੈਗੀਆਂ ਕਹਿੰਦੇ ਕਿੰਨੀਆਂ ਵਾ ਮੈਂ ਕਿਹਾ 5 ਏ ਕਹਿੰਦੇ 5 ਦੇ ਦੇ ਮੈਂ ਪੈਕ ਕਰਤੀ ਪੂਰੀ ਲਿਫਾਫੇ ਲਿਫੂਏ ਪਾਤੀ ਮੈਨੂੰ ਫੜ ਕੇ ਲੈ ਗਏ ਕਹਿੰਦੇ ਆ ਮੇਰੇ ਨਾਲ ਮੈਂ ਕਿਹਾ ਨਹੀਂ ਅੰਕਲ ਦੁਕਾਨ ਖੁੱਲ੍ਹੀ ਹੈ ਮੇਰੇ ਪਾਪਾ ਘਰ ਗਏ ਤੇ ਜਦੋਂ ਪਾਪਾ ਆਉਣਗੇ ਮੈਂ ਉਦੋਂ ਤਾਂ ਪਾਪਾ ਕੋਲ ਪੁੱਛ ਕੇ ਧਰਨਾ ਚੱਲ ਪਾਂਗਾ ਫਿਰ ਮੈਂ 3 ਵਾਰੀ ਇਹ ਕਿਹਾ ਅੰਕਲ ਫਿਰ ਮੈਨੂੰ ਉਹਨਾਂ ਨੇ ਚੰਡਾ ਮਾਰੀਏ ਅਤੇ ਕਿਹਾ ਜੇ ਤੂੰ ਬਾਹਰ ਕੁਛ ਬੋਲਿਆ ਨਾ ਫਿਰ ਵੇਖ ਲਈ ਤੈਨੂੰ ਮੈਂ ਜਾਣੂ ਮਾਰ ਦੇਣਾ ਹੀ ਹੂੰ ਅਤੇ ਫਿਰ ਮੈਂ ਕਿਹਾ ਠੀਕ ਹੈ ਫਿਰ ਮੈਂ ਡਰਦੇ ਡਰਦੇ ਸਕੂਲ ਮੋਟਰਸਾਈਕਲ 'ਤੇ ਬਹਿ ਗਏ ਅੰਕਲ ਉਹ ਮੈਨੂੰ ਜਿਹੜਾ ਸ਼੍ਰੀ ਬਾਬਾ ਲਾਲ ਦੇਵ ਜੀ ਦਾ ਹਸਪਤਾਲ ਨਹੀਂ ਉਸ ਤੋਂ ਅੱਗੇ ਜਿਹੜਾ ਸਕੂਲ ਆ ਉੱਥੋਂ ਤੱਕ ਮੈਨੂੰ ਛੱਡ ਗਏ ਅਤੇ ਕਹਿੰਦੇ ਉਹ ਮੈਂ ਚਾਬੀ ਲਿਆਉਣਾ ਭੁੱਲ ਗਿਆ ਮੈਂ ਚਾਬੀ ਲੈ ਕੇ ਆਉਣਾ ਅਤੇ ਮੈਨੂੰ ਉੱਥੇ ਲਾ ਗਏ ਅਤੇ ਫਿਰ ਮੇਰੇ ਦਿਮਾਗ 'ਚ ਆਇਆ ਚੋਰ ਤਾਂ ਨਹੀਂ ਹੈਗੇ ਅਤੇ ਫਿਰ ਮੈਂ ਭਜਦੇ ਭਜਦੇ ਘਰ ਚਲ ਗਿਆ ਬੋਤਲਾਂ ਚੁੱਕ ਕੇ ਪੂਰੀ ਘਰ ਚਲ ਗਿਆ ਤੇ ਦੁਕਾਨ 'ਚ ਪੈਸੇ ਕਿੰਨੇ ਸੀ ਤੇਰੇ ਪਤਾ ਨਹੀਂ 15,000 ਹੀ ਪਾਣੀ ਇਹ ਨਹੀਂ ਮੈਨੂੰ ਪਤਾ ਅੰਕਲ ਪੈਸੇ ਉਹਨਾਂ ਨੇ ਖੜੇ ਆ ਕੱਢ ਕੇ ਹਾਂਜੀ ਕਿਆ ਵੀਡੀਓ ਆਈ ਦੀ ਵੀਡੀਓ ਵੀ ਆਈ ਦੀ ਪੂਰੀ ਪੈਸੇ ਕੱਢਣ ਦੀ ਤੇਰੇ ਦੁਕਾਨ ਜਾਣ ਤੋਂ ਬਾਅਦ ਆਇਆ ਸੀ ਉਹ ਇੱਥੇ ਉਹ ਬੰਦੇ ਆਏ ਦੁਕਾਨ ਤੇ ਜਦੋਂ ਤੈਨੂੰ ਉੱਥੇ ਲਾਇਆ ਸੀ ਵਾਪਸ ਇੱਥੇ ਹਾਂਜੀ ਆਇਆ ਸੀ ਵੀਡੀਓ 'ਚ ਸਾਰਾ ਹੈ ਬੜੀ ਮੰਦਭਾਗੀ ਜਿਹੜੀ ਘਟਨਾ ਪਰਸੋਂ ਹੋਈ ਆ ਕਿ ਇੱਕ ਬਟਾਲੇ ਸ਼ਹਿਰ ਦਾ ਗੜ੍ਹ ਆ ਉਹਦੇ ਵਿੱਚ ਇੱਕ ਵਾਰਦਾਤ ਹੋਈ ਆ ਕਿ ਇੱਕ ਛੋਟੇ ਜਿਹੇ ਬੱਚੇ ਨੂੰ ਇਸ ਦੁਕਾਨ ਦੇ ਵਿੱਚੋਂ ਆ ਕੇ ਕੁੱਟਿਆ ਗਿਆ ਫਿਰ ਇਹਨੂੰ ਇਹਦਾ ਇਹਨੂੰ ਅਗਵਾਹ ਕੀਤਾ ਗਿਆ ਮੁੜ ਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਕੇ ਇਹਨੂੰ ਉੱਥੇ ਬੰਨ੍ਹ ਕੇ ਰੱਖਿਆ ਫਿਰ ਇੱਕ ਬੰਦਾ ਉਹਦੇ ਵਿੱਚੋਂ ਆਇਆ ਵਾ ਅਤੇ ਇੱਕ ਆਪਣੇ ਪੈਸੇ 15,000 ਰੁਪਏ ਗਲੇ 'ਚ ਕੱਢ ਕੇ ਲੈ ਗਏ ਆ ਪਰਸੋਂ ਦੀ ਜਿਹੜੀ ਆ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਆ ਪਰ ਪੁਲਿਸ ਵੱਲੋਂ ਬੰਦੇ ਫੜ ਕੇ ਵੀ ਇਹਨਾਂ ਪੁਲਿਸ ਨੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਪਰ ਇਹਨਾਂ ਇਸ ਇਹਦੇ ਬੱਚੇ ਦੇ ਬਾਪ ਨੇ ਜਿਹੜਾ ਆ ਪੁਲਿਸ ਨੂੰ ਫੜਾਇਆ ਅਤੇ ਬਾਅਦ ਵਿੱਚ ਉਸ ਬੱਚੇ ਨੂੰ ਛੱਡ ਦਿੱਤਾ ਗਿਆ ਬੜੇ ਸ਼ਰਮ ਵਾਲੀ ਗੱਲ ਆ ਕਿ ਉਸ ਬੰਦੇ ਨੂੰ ਕਿਉਂ ਛੱਡਿਆ ਗਿਆ ਜਿਹੜਾ ਬੰਦਾ ਕਿਡਨੈਪਰਾਂ ਦੇ ਨਾਲ ਆ ਉਹਦੀ ਜੇਬ ਦੇ ਵਿੱਚੋਂ ਨਵੇਂ ਨੋਟ ਜਿਹੜੇ 50-50, 100-100 ਦੇ 2-5-5 ਦੇ ਨੋਟ ਫੜੇ ਗਏ ਆ ਫਿਰ ਵੀ ਪੁਲਿਸ ਨੇ ਉਹਨੂੰ ਛੱਡ ਦਿੱਤਾ ਉਹ ਕਿਉਂ ਮੈਂ ਚਾਹੁੰਦਾ ਕਿ ਪੁਲਿਸ ਕੀ ਵੱਡੇ ਵਾਰਦਾਤ ਦੀ ਤਿਆਰ ਦੇ ਵਿੱਚ ਆ ਜੇ ਇਹੋ ਜਿਹੇ ਦੋਸ਼ੀਆਂ ਛੋਟੇ ਛੋਟੇ ਕ੍ਰਾਈਮ ਕਰਨ ਵਾਲੇ ਨੂੰ ਨੱਥ ਨਹੀਂ ਪਊਗੀ ਅਤੇ ਫਿਰ ਇਹਨਾਂ ਦੇ ਹੌਸਲੇ ਫਿਰ ਜਿਹੜੇ ਹੌਸਲੇ ਇਹਨਾਂ ਦੇ ਵਧਣਗੇ ਮੈਂ ਪੰਜਾਬ ਪੁਲਿਸ ਆਪਣੇ ਐਸ ਐਸ ਪੀ ਸਾਹਿਬ ਬਟਾਲਾ ਤੋਂ ਮੰਗ ਕਰਦਾ ਕਿ ਜਿਹੜਾ ਜਿਨ੍ਹਾਂ ਲੋਕਾਂ ਨੇ ਇਹ ਆਪਣੇ ਉਹ ਦੋਸ਼ੀ ਛੱਡੇ ਆ ਉਹਨਾਂ ਦੇ ਖਿਲਾਫ਼ ਮੁਕੱਦਮਾ ਦਰਜ ਕੀਤਾ ਜਾਏ ਤਾਂ ਜੋ ਇਹ ਨਿਕੰਮੇ ਅਫਸਰਾਂ ਨੂੰ ਜਿਹੜੀ ਆ ਬਟਾਲੇ ਸ਼ਹਿਰ ਵਿੱਚ ਰਹਿਣ ਦੀ ਕੋਈ ਆਗਿਆ ਨਹੀਂ ਆ ਦੁਕਾਨ ਦੀ ਜੇ ਗੱਲ ਕੀਤੀ ਜਾਏ ਤਾਂ ਪੁਲਿਸ ਸਟੇਸ਼ਨ ਕਿੰਨੀ ਦੂਰੀ 'ਤੇ ਆ ਇੱਥੋਂ ਬਹੁਤ ਤੋਂ 150-200 ਮੀਟਰ ਦੀ ਦੂਰੀ 'ਤੇ ਆ ਫਿਰ ਇੱਥੇ ਇੱਕ ਨਾਕਾ ਲੱਗਾ ਵਾ ਜਿਹੜਾ ਮਤਲਬ ਇੱਥੋਂ ਦੁਕਾਨ 'ਤੇ ਬਿਲਕੁਲ 30 ਮੀਟਰ ਦੇ ਉੱਪਰ ਫਾਸਲੇ ਦੇ ਉੱਪਰ ਆ
ਜੇ ਪੁਲਿਸ ਪ੍ਰਸ਼ਾਸਨ ਨਹੀਂ ਤੁਹਾਡੀ ਕਰਦੀ ਸ਼ਿਵ ਸੈਨਾ ਕੀ ਕਰੇ? ਫਿਰ ਜੋ ਸਾਡੇ ਕੋਲ ਹੋਏਗਾ ਫਿਰ ਕਰਾਂਗੇ, ਪਰ ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ ਇਹਨਾਂ ਨੂੰ ਕੋਈ ਹੱਕ ਨਹੀਂ। ਜੇ ਇਹਨਾਂ ਦਾ ਆਪਣਾ ਬੇਟਾ ਹੋਵੇ ਫਿਰ ਕੀ ਗੱਲ ਕਰਦੀ? ਫਿਰ ਵੀ ਇਸੇ ਤਰ੍ਹਾਂ ਹੀ ਕਰਦੀ ਆ। ਮੈਂ SSP ਨੂੰ ਜੋ ਇਸ ਸੰਬੰਧ ਵਿੱਚ ਉਹਨਾਂ ਨੂੰ ਆਪ ਜਾ ਕੇ ਮਿਲਾਂਗਾ, ਡਿਪਟੀ SP ਸਾਹਿਬ ਨੂੰ ਮਿਲਾਂਗਾ ਕਿ ਇਹਦੇ ਲਈ ਸਾਨੂੰ ਜੋ ਵੀ ਕਰਨਾ ਪਊਗਾ ਦੋਸ਼ੀਆਂ ਨੂੰ ਅੰਦਰ ਕਰਾਉਣ ਲਈ ਆਪਾਂ ਕਰਾਂਗੇ। ਜੇ ਲੋੜ ਪਈ ਤਾਂ ਆਪਾਂ ਅੰਦੋਲਨ ਕਰਨਾ ਪਏ ਤਾਂ ਵੀ ਕਰਾਂਗੇ।